ਭਾਰਤੀ ਆਬੀਜਾਰੀ ਅਤੇ ਸਿੰਤਾਸ ਮੁਆਹਦੇ ਦੀ ਖਿਲਾਫਵਰਜ਼ੀ ਬਦਸਤੂਰ ਜਾਰੀ ਹੈ। ਦਰਿਆਏ ਸਤਲੁਜ ਵਿੱਚ ਮਜ਼ੀਦ ਪਾਣੀ ਛੋੜ ਦਿੱਤਾ ਗਿਆ ਹੈ। ਵਜ਼ਾਰਤ ਆਬੀ ਵਸਾਇਲ ਨੇ ਨੁਕਸਾਨਾਤ ਤੋਂ ਬਚਣ ਲਈ ਹੰਗਾਮੀ ਅਲਰਟ ਜਾਰੀ ਕਰ ਦਿੱਤਾ। ਵਜ਼ਾਰਤ ਆਬੀ ਵਸਾਇਲ ਦੇ ਮੁਤਾਬਿਕ ਭਾਰਤ ਦੇ ਸਫਾਰਤੀ ਚੈਨਲ ਤੋਂ ਪਾਕਿਸਤਾਨ ਨੂੰ ਆਗਾਹ ਕੀਤਾ। ਭਾਰਤ ਨੇ ਮਕਾਮਾਤ ਤੇ ਉੱਚੇ ਦਰਜੇ ਦੇ ਸੈਲਾਬ ਤੋਂ ਆਗਾਹ ਕੀਤਾ ਸੀ ਤੇ ਹਰੀਕੇ ਤੇ ਫਿਰੋਜ਼ਪੁਰ ਵਿੱਚ ਇੰਤਹਾਈ ਉੱਚੇ ਦਰਜੇ ਦੇ ਸੈਲਾਬ ਦਾ ਖਤਰਾ ਹੈ। ਸੂਰਤ-ਏ-ਹਾਲ ਦੇ ਪੇਸ਼ ਨਜ਼ਰ PDMA ਪੰਜਾਬ ਨੇ ਦਰਿਆਏ ਸਤਲੁਜ ਵਿੱਚ ਉੱਚੇ ਦਰਜੇ ਦੇ ਸੈਲਾਬ ਤੋਂ ਮੁਤਲਕ ਅਲਰਟ ਜਾਰੀ ਕਰ ਦਿੱਤਾ। ਦਰਿਆਏ ਸਤਲੁਜ ਵਿੱਚ ਪਾਣੀ ਦੇ ਬਹਾਅ ਵਿੱਚ ਮਜ਼ੀਦ ਇਜ਼ਾਫਾ ਹੋਵੇਗਾ। ਦਰਿਆਏ ਸਤਲੁਜ ਵਿੱਚ ਹਰੀਕੇ ਡਾਊਨ ਸਟਰੀਮ ਤੇ ਫਿਰੋਜ਼ਪੁਰ ਡਾਊਨ ਸਟਰੀਮ ਵਿੱਚ ਉੱਚੇ ਦਰਜੇ ਦੇ ਸੈਲਾਬ ਦਾ ਖਦਸ਼ਾ ਹੈ। ਸਿਵਲ ਇੰਤਜ਼ਾਮੀਆ, ਪਾਕ ਫੌਜ ਤੇ ਦੀਗਰ ਮੁਤਲਕਾ ਅਦਾਰੇ ਅਲਰਟ ਨੇ। DG PDMA ਦਾ ਕਹਿਣਾ ਹੈ ਕਿ ਸ਼ਹਿਰੀਆਂ ਦੀ ਜਾਨੋ ਮਾਲ ਦੇ ਤਹਫੁਜ਼ ਨੂੰ ਯਕੀਨੀ ਬਣਾਇਆ ਜਾਏਗਾ। ਦੂਜੀ ਜਾਨਿਬ ਰਿਲੀਫ ਕਮਿਸ਼ਨਰ ਪੰਜਾਬ ਦੇ ਮੁਤਾਬਿਕ ਸ਼ਦੀਦ ਸੈਲਾਬੀ ਸੂਰਤ-ਏ-ਹਾਲ ਦੇ ਬਾਇਸ 4300 ਤੋਂ ਜ਼ਾਇਦ ਮੋਜ਼ਾਜਾਤ ਮੁਤਾਸਰ ਹੋਏ ਨੇ। ਦਰਿਆਵਾਂ ਵਿੱਚ ਸੈਲਾਬੀ ਸੂਰਤ-ਏ-ਹਾਲ ਦੇ ਬਾਇਸ ਮਜਮੂਈ ਤੌਰ ਤੇ 42 ਲੱਖ ਤੋਂ ਲੋਕ ਜ਼ਿਆਦਾ ਮੁਤਾਸਰ ਹੋਏ ਨੇ।